ਇਹਨਾਂ ਦੀ ਮਸ਼ਹੂਰੀ ਕਰ ਇੱਥੇ ਆਉਣੀ ਬਿੱਲਾਂ ਨੂੰ ਲਾਉਣਾ ਬਾਹਰ ਚੱਲਣਾ ਕੱਲ ਤੁੱਕਾ ਚੱਲ ਗਿਆ ਵਾਲਾ ਮੈਂ ਇਹਦੀ ਤਾਰਾਂ ਲਾ ਕੇ ਦੇਖੋ ਇੱਧਰਲੀ ਇੱਧਰ ਸੁੱਚ ਤੋਂ ਵਾਰ ਹੋਈ ਲੈ ਲਓ ਜੀ ਬੁਲਟ ਪਾਲ ਤੂੰ ਉਹ ਦੇਖੀ ਕਿਤੇ ਬਾਬੇ ਦਾ ਡਾਂਦਾ ਪਿਆ ਥੱਲੇ ਅੱਛਾ ਹਾਂ ਸਾਰਾ ਕੀ ਵੀ ਇਕੱਠਾ ਕਰ ਰਹੇ ਆ ਜਾਣ ਲੱਗਾ ਜੀ ये बहुत जाएगी खबर इधर आकर Ay, no, que
ਵਾਸ਼ ਰੱਖੀ ਆ, ਵਾਸ਼ ਨਹੀਂ ਵਸਦੀ ਹੈਗੀ। नहीं बनती क्यों भाई? ਆਈ ਵਾ ਆਉਣ ਦੇ। ਮੈਨੂੰ ਆ ਲੈਂਦੇ ਇੱਧਰ ਨੂੰ। ਚਲੋ ਜੀ।